हाँ जी, सत श्री अकाल जी, सारे स्वागत है तुहाडा अपने अज्ज दे व्लॉग दे विच। ते मित्रों, अज्ज दा व्लॉग आपां उत्थों ही शुरू करदे आं जिथे आपां ने कल छड्डिया सीगा, क्योंकि मैं अज्ज भी सवेरे आया सीगा भाजी हुण दी फैक्टरी विच बेकरी दी जीरो करन वास्ते। जीरो कह दिंदे आ सुबह उठ के, जिहड़ी आपां ट्रांसपोर्ट दा काम करदे आ, समान छड्डदे आ, सारे जीरो कह दिंदे आ, उह मैं करन वास्ते आया सीगा। ते बाकी इक दो मेरे वीरां ने कमेंट भी कीते मैनूं कल दे व्लॉग दे विच वी, तुसीं अपना काम कार चेंज करता। नहीं वीर, इदां दी कोई गल्लबात नहीं, ते काम अपना अज्ज भी पीसा हटदा ही आ। तो ये भाई उन्होंने प्यार मेरा काफ़ी ज़्यादा है। पहला मैं पीसा हट करने पहला भाई उन्होंने काम करता सी, मैं साल दो साल लगातार काम किया, तो मैं पता है भी कि बार तो समान छड़ना कि समान किदा काम है, मैं पूरी नॉलेज इस चीज़ की। जो भाई उन्होंने लड़ पैंती है कई बार आप हेल्प करने वास्ते आ जाइए, तो मैं इदा आया सीगा। तो मैं सोचा भी चलो आए तो है नाले आप एक ब्लॉग बना लें, तो दिखा दें रूम के जोड़ा बेकरी का काम अपने मुंडे कि करते हैं। तो बाकी हूँ आप मेट्रो मार्केट के, देखो मेरे पिछे इधर मेट्रो मार्केट है, बिल्कुल लागे फैक्ट्री से। तो मैं सोचा भी जाते जाते अपने अपने करतून पीसरे खत्म हुए भी, आप भी लैके चलते हैं। लो भी पाता रुपया। तो बाकी इटली के यार ड्राइविंग लाइसेंस के बहुत ज़्यादा फायदे हैं। तो देखो भी जोड़ा बेकरी का काम है, सुबह मैं 7:30 बजे काम छड़ के फ्री हो गया। 3.5-4 घंटे का सवेर का काम है। जो बंदा चाहे तो दिन के एक अद्धा काम होर भी ऐड कर सकता है, मतलब भी लाइसेंस का फायदा बहुत है इटली के। जो बंद को लाइसेंस हो, इटालियन लैंग्वेज बंदे को वधिया आती हो, रोम शहर के काम नहीं मुकते, वधिया काम लभे तो वधिया काम मिल जाता है। बाकी आ देखो आ गड्डी का कोई लाइसेंस नहीं है, ये इदा ही चलती है। तो जिहड़ियां आ वालियां मित्रों चीज़ा ना, एक आह देखो आह वाली ते आह वाली वड्डी आ, ये जिदा बॉक्स में अपने कोल्ड ड्रिंक वगैरह ठंडा पानी लैके जाना हो ना, तो इन रात को डी दे ला दी फ्रिज के, जो ये चंगी तरह जम जाती है फिर नाले डब्बे रख के नाल दो समान रख दी, तो फिर ठंडा रहिंदा छेती छेती गर्म नहीं हुंदा, वो काम वास्ते वरता जाऊँ। आ देखो वड्डा साइज़ इहदा, विच इहदा ना एक लिक्विड जिहा हुंदा, देखो ये फिर जम जाता, तो ठंडा रखने हेल्प करता। तो नाले इधर बैग भी है, तो आ बैग स्पैशल लते हुए हैं, आ देखो ये इदा नहीं लगी हुई है, तो आ उपर निशान ही बनया हुआ बर्फ वाला, तो ये पा के नाल चीज़ ठंडी रहती है। हुण गर्मी करके समान सारा मार्केट भी लगन लग गया ना, क्योंकि लोग बहुत ज़्यादा शौकीन है घूमने फिरन के, छुट्टियां हुई ने गर्मी के, फिर कहीं पहाड़ों पर कहीं कि करके हम हरेक मार्केट इदा समान तुम्हें वाधू देखने को मिल जाता है। तो आप लेने आह वाले करतून मक्सी, तो एक लेने नुटेला मित्रों। आप सवेरे सवेरे मार्केट जाने तो यार बहुत फायदा है, मिनटों मिनट काम निबड़ गया, 10 मिनट मसल लगे नहीं है समान लै कासा कराने, नहीं तो फिर दिन की इन्नी भीड़ हो जाती है तो घंटा घंटा लाइन च लगना पै जाता मार्केट के। तो आप हम चढ़ गए ग्रांडे रिकॉर्ड तो अनू लारे, आ रोड का नाँ है, इनू आप रिंग रोड भी कहते, जिदा ना दिल्ली रल का रिंग रोड घूमता है, जो ये वाला रोड है रोम के रल का घूमता है। तो ये रोड का इन्ना ज़्यादा फायदा रोम के वासियों, बस छड़ गल दो तुम, इन्हें बहुत ज़्यादा पेंडा नेड़े करता भी, तुम एक शीशे उतर के दूजे झट बंदा पहुँच सकता है, नहीं तो ट्रैफिक बहुत होंगी है ना, एक जगह दूजी जगह जाने टाइम बहुत लग जाता है, आ रोड का बहुत ज्यादा फायदा है। बनाते उठी समा? हां जी हां जी, बस बना दे। हां जी हां हां, कि मेरे हाजी काम है। ठीक है काम दा, पहला मैं शुरू हौली हौली आदत पैनी हुंदी है ना। हां जी हां, ये तो है। ते मित्र देखो इधर, ते देसी घी ओदे विच चूरी से मैं फोन करता सीगा, मैं कहया मैं आ रहे भी आके फटाफट बना के रख दी, कि उत्थे दा खाण नूं पहला मीठा ही हुंदा, मीठा खा के तुहानूं पता खराब ही करदा है। ते बाकी जी रोटी आपणी ना जरा आटा वरतने घर, ये आटा कला कणक का आटा नहीं वरतते, आप वरतने घर मल्टीग्रेन आटा, ये जो 5 आटे पैने, मतलब कणक भी होंगी है, मक्की भी होंगी है, ज्वार भी होंगी है, छोले आटे होंगे, 4-5 आटे का मिश्रण होंगे, ये जाके रोटी बड़ी प्रोटीन वाली रोटी होंगी है। तो नाल देसी घी हो गया, तो गला दुध का ठीक है। तो हूँ आप करांगे 2-3 घंटे रेस्ट, क्यों तड़के 3 बजे उठ खड़ जाएगा, मैं रात सुता मैं 11:15 सुता, तो सवेरे उठ खड़ा 3 बजे, तो हूँ टाइम बज गए ने 9 बजे पूरे, तो फिर मैं सौंगा 12 बजे तक, 12 बजे उठ के फिर नहा धो के फ्रैश हो गए, तो फिर आप करेंगे अपनी दुकान के काम करें, समान जो लिया करना कुछ शनिवार कम का, शनिवार उतार अपने होंगे ही। तो बाकी अज अपने फेस पर भी एक अपने पिजरिए एक बर्थडे पार्टी, अपने 15 बंदे का ऑर्डर भी आया हुआ, तो वह भी आप तैयारी शुरू करनी है, वो बाद करेंगे आप सारी मार्केट समान भी जाके लैके आना है, काफ़ी समान जाके लैके आने वाला, आप बाद उठ के चलेंगे, तो पहला रोटी पानी खा के ना ब्रेकफास्ट वधिया जे करके सौने, 2 घंटे नींद बहुत आती है। तो मित्रों टाइम हूँ 1 बज गया, जो खा के ब्रेकफास्ट सुता ना उठना सी 12 बजे, घंटा हो रहे हो लिया, इन्नी नींद आई, बहुत ज़्यादा नींद आई, जी सवेर की 3 बजे नींद होंगी, वो सारा दिन कवर नहीं होंगी, जी 3 बजे तो लैके
ਪੰਜ ਸੱਤ ਵਜੇ ਤੱਕ ਨੀਂਦ ਆਉਂਦੀ ਹੈ, ਉਹੀ ਨੀਂਦ ਆਉਂਦੀ ਹੈ। ਦਿਨ ਦੇ ਵੀ ਤਾਂ ਬਸ ਐਂ ਹੁੰਦਾ ਵੀ ਹਾਂ ਅੱਖ ਲਾਈ ਜਾਂਦੀ ਹੈ, ਸੌਂ ਜਾਂਦਾ ਬੰਦਾ ਨਾ, ਹੋਰ ਹੋਰ ਸੁਪਨੇ ਜਾਈ ਜਾਂਦੇ, ਜਦੋਂ ਦਿਮਾਗ ਜਾਗਦੇ ਹੁੰਦਾ ਦਿਮਾਗ ਸੌਂਦੇ ਹੁੰਦਾ, ਇੱਦਾਂ ਦੀ ਫੀਲਿੰਗ ਆਈ ਜਾਂਦੀ ਹੈ। ਪਰ ਫਿਰ ਵੀ ਜਦ ਕਰਦੇ ਕਰਦੇ ਘੰਟਾ ਵੱਧ ਸੌਂ ਲਿਆ ਆਪਾਂ, ਅਤੇ ਨਹਾ ਧੋ ਕੇ ਰੈਡੀ ਹੋ ਗਏ, ਅਤੇ ਹੁਣ ਆਪਾਂ ਰੋਟੀ ਪਾਣੀ ਖਾਂਦੇ ਹਾਂ। ਦੇਖੋ ਇੱਧਰ, ਅੱਜ ਖਾਣ ਵਾਸਤੇ ਬਣੀਆਂ ਛੋਲਿਆਂ ਦੀ ਤਰੀ, ਅਤੇ ਨਾਲ ਯੋਗਰਟ ਦਹੀਂ ਦੇ ਵਿੱਚ ਪਾਇਆ ਹੋਇਆ ਕਾਲਾ ਨੂਣ, ਅਤੇ ਵਿੱਚ ਪਾਇਆ ਮਸਾਲਾ ਜਿਹੜਾ ਘਰ ਦਾ ਰਗੜਿਆ ਹੁੰਦਾ ਮੰਮੀ ਨੇ, ਨਾਲ ਦੋ ਰੋਟੀਆਂ। ਲੈ ਵੀ ਹੁਣ ਆਪਾਂ ਲੈਣ ਚੱਲਦੇ ਹਾਂ ਸਮਾਨ, ਆਪਣਾ ਇਕੱਠਾ ਕਰਨਾ, ਦੋ ਤਿੰਨ ਮਾਰਕੀਟ ਦਾ ਸਮਾਨ ਇਕੱਠਾ ਕਰਨ ਵਾਲਾ। ਇੱਕ ਤਾਂ ਸਮਾਨ ਜਿਹੜੀਆਂ ਪਲੇਟਾਂ ਵਗੈਰਾ ਲੈਣੀਆਂ ਹੋਰ ਮਾਰਕੀਟ ਤੋਂ ਮਿਲਣੀਆਂ, ਅਤੇ ਜਿਹੜਾ ਖਾਣ ਪੀਣ ਦਾ ਸਮਾਨ ਆ ਹੋਰ ਮਾਰਕੀਟ ਤੋਂ ਮਿਲਣਾ, ਫਿਰ ਮੈਗਜ਼ੀਨ ਵੀ ਜਾਣਾ, ਅਤੇ ਕੰਮ ਕਈ ਨੇ ਕਰਨ ਵਾਲੇ, ਅਤੇ ਆਪਾਂ ਨੂੰ ਚੱਲੀਏ ਮਿੱਤਰੋ। ਚੱਲੀਏ ਬਾਈ, ਹਾਂਜੀ ਹਾਂਜੀ, ਇੱਥੇ ਰੱਖਦੇ ਆ ਨਾ, ਕਦੇ ਕਿਵੇਂ ਲੱਗੀ? ਧੁੱਪ ਸੀਗੀ ਜੀ। ਅਤੇ ਮਿੱਤਰੋ ਟਾਈਮ ਦੇਖੋ ਤੁਸੀਂ, 1:30 ਵੱਜ ਗਿਆ, ਅਤੇ ਅੱਜ ਨਾ ਰੋਡਾਂ ਦੇ ਉੱਪਰ ਉਹ ਰੌਣਕ ਹੈ ਨਹੀਂ, ਫੇਸ 'ਤੇ ਕਰਕੇ ਨਾ, ਕੱਲ੍ਹ ਨੂੰ ਫੇਸ 'ਤੇ ਪਾਸਕੋ ਆ, ਅਤੇ ਤਾਂ ਕਰਕੇ ਅੱਜ ਵੀ ਬਸ ਟਾਮਾਟਰ ਦੀ ਗੱਡੀ ਚੱਲਦੀ ਹੈ। ਜਿਹੜੇ ਲੋਕ ਮਾੜਾ ਮੋਟੇ ਕੰਮ ਕਰਦੇ ਸੀਗੇ ਉਹਨਾਂ ਨੂੰ ਦੁਪਹਿਰ ਨੂੰ 12:30 ਵਜੇ ਛੁੱਟੀ ਹੋ ਗਈ ਹੋਣੀ ਆ, ਬਸ ਉਹ ਵੀ ਨਿਕਲ ਗਏ ਸਾਰੇ ਇੱਧਰ ਉੱਧਰ ਨੂੰ, ਕੋਈ ਕਿਤੇ ਨੂੰ ਕੋਈ ਕਿਤੇ ਨੂੰ। ਅਤੇ ਹਵਾ ਦੇਖੋ ਮਿੱਤਰ ਕਿਵੇਂ ਚੱਲਦੀ ਹੈ ਅੱਜ, ਜਾਣੇ ਕੋਲ 20 ਪੈਸੇ ਨਾਲ ਜਾਣੇ ਕੋਲ ਪਈ ਜਾਣਾ, 20 ਰੁਪਏ ਨਿਕਲ ਜਾਣੇ। ਚੱਲ ਖੜਕਾ ਦੇ ਮਾਰਕੀਟ ਦੇ ਵਿੱਚ, ਦੇਖੋ ਧੋਣੇ ਆ ਵੀ ਗਏ, ਇਹਨੇ ਕੱਟ ਕੱਟ ਤਾਂ ਰੱਖੇ ਹੁੰਦੇ ਆ, ਅਤੇ ਇੱਧਰ ਪਏ ਸਾਰੇ ਸੂਪ। ਹੈਂ, ਖੋਪਾ ਕਿ ਗਿਰ ਗਿਆ ਜੀ? ਇਹ ਹੈਗਾ ਨਾਰੀਅਲ ਕੱਚਾ ਖੋਪਾ, ਆ ਹੈਗੇ ਓਲੀਵੇ ਵੇਰ ਦੇ ਕਿੰਤੇ ਦੇ, ਆ ਹੈਗੀ ਅੰਜੀਰ, ਇਹਨੂੰ ਕਹਿੰਦੇ ਇਟਲੀ 'ਚ ਕਹਿੰਦੇ ਇਹਨੂੰ ਫਿੱਕੀ, ਆ ਕੀ ਕਾਜੂ ਟੋਸਟਡ ਕਿਤੇ ਹੈ ਕੀ ਕਾਜੂ, ਇੰਨਾ ਕੁ ਸਾਰਾ ਜਿਲੇ ਗਿਆ ਨਾ, ਮੈਂ ਵੈਸੇ ਪੁੱਛਦੀ ਇਹ ਰੋਜ਼ਮਰੀਨ ਵਾਲੇ ਤੇ ਓਰੀਗਾਨੋ ਆਏ ਹਨ, ਇਹ ਰੋਜ਼ਮਰੀਨ ਹੈ, ਇਹ ਓਰੀਗਨੋ। ਤਾਂ ਵੀ ਆਹ ਵੀ ਚੀਜ਼ ਬੜੀ ਘੈਂਟ ਹੈ, ਸ਼ੌਕੀ ਦੀ ਅਵੇਨਾ ਓਟਸ, ਇਹ ਵੀ ਮਤਲਬ ਕਾਰਬ ਦਾ ਘੈਂਟ ਸੋਰਸ ਹੈ, ਵਧੀਆ ਬਹੁਤ ਹੈ ਸਾਜ, ਇੰਨਾ ਬਹੁਤ ਸਮਾਨ। ਹਾਂਜੀ ਹਾਂਜੀ, ਦੁੱਧ ਹੈਗਾ ਆਪਣੇ? ਦੁੱਧ ਦੀ ਆਹੀ ਗੋਗ ਲਾਈ ਤੇ ਲਾਈ ਵੀ ਲਾਈਵ ਆ, ਜਾ ਦੁੱਧ ਪੀ ਕੇ ਦੇਖਦੇ ਹਾਂ। ਲਾਤੇ ਇੰਤੈਰੋ ਬਾਇਓਲੋਜੀਕਲ 100% ਲਾਤੇ ਇਟਾਲੀਆਨੋ। ਅਤੇ ਮਿੱਤਰੋ ਆਹ ਵਾਲਾ ਹੈਗਾ ਦੇਖੋ, ਇਹਨੂੰ ਚੋਕਲਾ ਤੋਂ ਐਕਸਟਰਾ ਫੁੰਦਾਂਤੇ, ਇਹਨੂੰ ਕਹਿੰਦੇ ਆ ਅੰਡੇ ਚੋਕਲੇਟ, ਕਹਿੰਦੇ ਅੰਡੇ ਵਾਲੀ ਵੀ, ਅੰਡਾ ਕਾਚ ਬਣੀ ਹੋਈ ਆ, ਉਹਦੇ ਉੱਪਰ ਲਿਖੇ ਵੀ ਹੈਗੇ ਵਾਹ ਚੋਕਲਾ ਤੋਂ ਫੁੰਦਾਂਤੇ, ਫੁੰਦਾਂਤੇ ਹੁੰਦਾ ਵੀ ਡਾਰਕ ਚੋਕਲੇਟ, ਜਿਹੜਾ ਕੱਲ੍ਹ ਨੂੰ ਫੇਸ ਤਾ ਨਾ ਉਹਦੇ ਵਿੱਚ ਆਹ ਵਾਲੀ ਚੋਕਲੇਟ ਬੱਚਿਆਂ ਨੂੰ ਗਿਫਟ ਹੀ ਦਿੰਦੇ ਆ ਇਹ। ਹੁਣ ਤਾਂ ਗੁੱਡੀ ਲੈਣੀ ਆ, ਨਹੀਂ ਜੀ ਦੇਖਦੀ ਸੀਗੀ ਮੈਂ, ਸੋਹਣੀ ਹੈ ਨਾ ਛੋਟੀ ਜੀ, ਦੇਖੋ ਹਾਂ ਕਿੰਨੀ ਸੋਹਣੀ ਹੈ ਨਾ। ਸਹੀ ਗੱਲ ਹੈ, ਲੰਘੀ ਉਮਰ ਆਪਣੀ ਗੁੱਡੀ ਖੇਲਣ ਦੀ ਹੁਣ। ਓਕੇ, ਕਿੱਦਾਂ ਉਸਤਾਦ ਜੀ, ਕਿਵੇਂ ਹੋ? ਹਾਂਜੀ, ਕਿਵੇਂ ਕੰਮ ਹੋ ਗਿਆ ਵਿਹਲੇ? ਹਾਂਜੀ, ਲੱਤਾਂ ਘੁੱਟੀਆਂ ਮੜੀ ਤੇਰੀ? ਨਾ ਨਾ ਜੀ, ਮੜੀ ਘਟਾ ਮੜੀ ਨਾ, ਹੈ ਆ ਗਏ ਜੀ, ਰੋਟੀ ਪਾਣੀ ਖਾ ਲਿਆ? ਰੋਟੀ ਪਾਣੀ ਖਾ ਲਿਆ, ਨਾ ਤੋ ਲੈ ਠੀਕ ਹੈ। ਹਰਮਨ ਸਿੰਘ ਉੱਪਰ ਆ? ਹਰਮਨ ਸੁੱਤਾ ਪਿਆ ਮਤਲਬ, ਠੀਕ ਹੈ। ਤੇ ਕਰੀ ਕੰਮ ਮਿੱਤਰੋ, ਅੱਜ ਆਪਣੇ ਹੈਗਾ ਟੇਬਲ 15 ਬੰਦਿਆਂ ਦੀ ਪਾਰਟੀ ਹੈ ਜੀ ਆਪਣੀ, ਤਾਂ ਕਿ ਆਪਾਂ ਸਮਾਨ ਲੈ ਕੇ ਸਾਰਾ ਸੈੱਟ ਕਰਤਾ, ਅਤੇ ਆਹ ਵਾਲੀ ਲੈਨ ਹੈ ਸਾਰੀ, ਆਪਾਂ ਇੱਕ ਟੇਬਲ ਲਾ ਦੇਣਾ ਗੱਬੇ ਪਚਾਲੀ ਸੀ ਮੈਂ, ਠੀਕ ਹੈ ਮਤਲਬ ਗੱਬੇ ਟੇਬਲ ਲਾਉਣਾ, 15-16 ਬੰਦੇ ਇੱਥੇ ਆਣਗੇ, ਅਤੇ ਬਾਕੀ ਉਹ ਦੋ ਟੇਬਲ ਪਏ ਆ ਚਾਰ, ਉਹ ਸੈੱਟ ਇੱਧਰ ਕੱਢ ਦਾਂਗੇ, ਅਤੇ ਕੋਠੇ ਟੇਬਲ ਪਏ ਆਪਣੇ, ਉਹ ਜਾ ਕੇ ਸੈੱਟ ਰੱਖ ਲਿਆ ਆਪਣਾ, ਜਿਹੜੇ ਰੈਗੂਲਰ ਕਸਟਮਰ ਉਹਨਾਂ ਵਾਸਤੇ ਆਹ ਸਾਲਾ ਬੁੱਕ ਹੈ, ਆਪਾਂ ਲਿਖ ਕੇ ਲਾ ਦੇਣਾ ਵੀ ਸਾਲਾ ਆਪੂ ਪਾ ਤਾ। ਅਤੇ ਆਹ ਦੇਖੋ ਇੱਧਰ ਕਿਆ ਲਿਆਂਦਾ ਆਪਾਂ ਨੇ ਜੰਤਰ ਜਿਵੇਂ ਆ, ਹੈ ਦੇਖ ਕੇ, ਇਹ ਹੈਗਾ ਬੂਟ ਰੱਖਣ ਵਾਸਤੇ, ਜਿਹੜੇ ਬੂਟ ਆਪਣੇ ਡੈਡੀ ਉਹਨਾਂ ਦੇ ਗੁੱਸਾ ਉਹਨਾਂ ਨੇ ਪਾਏ ਸਾਈਡ 'ਤੇ, ਜਿਹੜੇ ਆਪਣੇ ਰੈਗੂਲਰ ਬੂਟ ਪਾਉਣੇ ਆ ਵੀ ਆਪਾਂ ਪਾ ਕੇ ਥੱਲੇ ਕੰਮ 'ਤੇ ਆ ਗਏ, ਅਤੇ ਖੋਲ੍ਹ ਕੇ ਅੰਦਰ ਆਪਣੇ ਘਰ ਚੱਕੇ ਚੱਪਾ ਚੁੱਪਾ ਰੱਖਣ ਵਾਸਤੇ ਰੈਗੂਲਰ ਯੂਜ਼ ਕਰਨ ਵਾਸਤੇ, ਉਹਦੇ ਵਾਸਤੇ ਲਿਆਂਦਾ ਸਟੈਂਡ ਆ, ਇਹ ਆਪਣੇ ਅੰਦਰ ਐਂਟਰ ਜਿਹਨੂੰ ਫਿੱਟ ਕਰਾਂਗੇ ਲਿਆ ਕੇ ਬਾਅਦ 'ਚ, ਆਹ ਦੇਖੋ ਇਹ ਤਾਂ ਖੁੱਲ੍ਹਾ ਹੀ ਮਿਲ ਜਾਂਦਾ ਇਹ, ਅਤੇ ਇਹਨੂੰ ਆਪਾਂ ਕਰਾਂਗੇ ਫਿੱਟ, ਆਹ ਦੇਖੋ ਸਾਰੇ ਇਸ਼ੂ ਲੱਗੇ ਮੈਂ, ਆਹ ਸਾਰੇ ਇਹ 'ਚ 1, 2, 3 ਮਤਲਬ ਇਹ 'ਚ 4-5 ਜੋੜੇ ਥੱਲੇ ਅਤੇ 4-3 12-13 ਜੋੜੇ ਵਿੱਚ ਆਰਾਮ ਰੱਖ ਦੇਣੇ ਆ, ਅਤੇ ਆਪਾਂ ਕਰਦੇ ਹਾਂ ਹੁਣ ਫਿੱਟ। ਆਹ ਚੀਜ਼ਾਂ ਇਹ ਵਿੱਚ ਆਹ ਕੱਪੜੇ ਦੇ ਦੇਣਾ, ਆਹ ਤਾਂ ਵਧੀਆ ਸੈਟਿੰਗ ਲੱਤਾਂ ਲੁੱਤਾਂ ਇਹਦੀਆਂ, ਸਾਰਾ ਫਿੱਟ ਕਰਨਾ ਪੈਣਾ। ਅਤੇ ਆਹ ਹੁਣੇ ਜੀ ਫਿੱਟ, ਇਹਦੇ ਸਾਰੀਆਂ ਪਾਈਪਾਂ ਪਾ ਕੇ, ਜਿਹੜੀਆਂ ਲੰਬੀ ਲੰਬੀ ਪਾਈਪਾਂ ਉਹ ਇਹਨਾਂ ਦੇ ਵਿੱਚ ਪੈਣੀ ਇੱਥੋਂ ਇੱਦਾਂ, ਅਤੇ ਇਹਦੇ ਸਟੇਕੇ ਇੱਦਾਂ ਬਣ ਜਾਣਾ, ਦੂਜਾ ਸਲੋਟ ਬਣ ਜਾਣਾ ਇਹਦਾ। ਹਾਂਜੀ, ਇਹਦੇ ਉੱਪਰ ਹਾਂ, ਆਹ ਦਿੱਤੀ ਜਿਹੜੇ ਡਾਇਗਰਾਮ ਦੇਖ ਕੇ ਸਟੈਪ ਬਾਏ ਸਟੈਪ ਤਿਆਰ ਕਰਨ ਵਾਸਤੇ, ਜਿੱਦਾਂ ਆਹ 1 ਨੰਬਰ, ਪਹਿਲਾਂ 1 ਨੰਬਰ ਆ ਗਿਆ, ਦੇਖ ਤੇਲੋ ਦੇ ਵਿੱਚ ਜਿਹੜੀ ਆਹ ਤੇਲੋ ਹੈ, ਇਹਦੇ ਵਿੱਚ ਆਪਾਂ ਨੇ ਉਹ ਸਟੇਕੇ ਪਾ ਦੇਣੀ, ਠੀਕ ਹੈ ਨੀ, ਆਹ ਸਾਰੇ 1 ਨੰਬਰ ਸਟੈਪ ਦੂਰ ਹੋਵੇ, ਦੂਰ ਦੇ ਵਿੱਚ ਆਹ ਉੱਪਰ ਨੂੰ ਪਾ ਛੋਟ 'ਚ ਪਾ ਦੇਣੀ ਆ, ਫਿਰ 3 ਨੰਬਰ, ਫਿਰ 4, 5, 6
ਤਿਆਰ ਹੋ ਜਾਣਾ ਪੂਰੇ ਨੇ। ਇਹ ਕੰਮ ਐਡਾ ਵੀ ਸੌਖਾ ਨਹੀਂ ਗਾ। ਲੈ ਵੀ ਇੱਥੇ ਕੋਈ ਵੀ ਚੀਜ਼ ਨਾ ਫਿੱਟ ਕਰੇ ਕਰੇ ਨਹੀਂ ਮਿਲੇਗੀ। ਤੇ ਕੋਈ ਵੀ ਟੇਬਲ ਲੈਣ ਚਲੇ ਜਾਓ, ਕੁਰਸੀ ਲੈਣ ਚਲੇ ਜਾਓ, ਕੋਈ ਮਰਜ਼ੀ ਲੈਣ ਵਾਲਾ ਚਲਿਆ, ਜਿਹੜੀ ਆਪਾਂ ਘਰ 'ਚ ਵਰਤਣ ਵਾਲੀ ਹੁੰਦੀ ਆ ਉਹ ਆਪਾਂ ਨੂੰ ਇੱਦਾਂ ਹੀ ਮਿਲੇ। ਬਸ ਤੁਸੀਂ ਉਹਨਾਂ ਨੂੰ ਇੱਦਾਂ ਹੀ ਉਹਨੇ ਖੁਲ੍ਹ ਕੇ ਦੇ ਦੇਣੀ ਅਤੇ ਵਿੱਚ ਉਹਦੇ ਡਾਇਗਰਾਮ ਦੇ ਦੇਣੀ ਵੀ ਘਰ ਜਾ ਕੇ ਆਪਾਂ ਨੂੰ ਆਪੇ ਜੀ ਫਿੱਟ ਕਰਨੀ ਪੈਂਦੀ ਆ। ਇਸ ਤਰ੍ਹਾਂ ਜਿਹੜੇ ਆਪਾਂ ਕਬਰਡ ਲੱਗੇ ਨੇ ਮਾਰੀ ਉਹ ਵੀ ਇੱਦਾਂ ਹੀ ਫਿੱਟ ਹੋਣੀ ਹੈ। ਜਿਹੜੇ ਆਪਣਾ ਆਹ ਲੱਗਿਆ ਟੀ ਵੀ ਸਟੈਂਡ ਇਹ ਵੀ ਇੱਦਾਂ ਹੀ ਫਿੱਟ ਹੁੰਦਾ, ਹਰੇਕ ਚੀਜ਼ ਇੱਦਾਂ ਹੀ ਫਿੱਟ ਹੁੰਦੀ ਆ। ਲਓ ਜੀ ਮਿੱਤਰੋ, ਪਹਿਲਾ ਸਟੈਪ ਹੋ ਗਿਆ ਪੂਰਾ ਇਹਦਾ। ਜਿਹੜਾ ਇਹਨੇ ਇੱਦਾਂ ਰਹਿਣਾ, ਇਹਦੇ ਉੱਪਰ ਬੂਟ ਰੱਖੇ ਜਾਣੇ ਇੱਦਾਂ, ਅਤੇ ਹੁਣ ਤੀਜਾ ਸਟੈਪ ਆ ਗਿਆ ਇਹਦੇ ਉੱਪਰ, ਫਿਰ ਦੂਜਾ ਆਪਾਂ ਨੇ ਫਿੱਟ ਕਰਨਾ ਵਾਲਾ। ਇਹਦੇ ਉੱਪਰ ਫਿੱਟ ਹੋ ਗਏ ਇੱਦਾਂ, ਇੱਦਾਂ ਹੋ ਗਿਆ ਮੇਰੇ ਹਿਸਾਬ ਇੱਦਾਂ। ਲੈ ਦੇਖੋ ਮਿੱਤਰੋ, ਦੇਖੋ ਕਿੱਦਾਂ ਲੱਗਿਆ ਫਿੱਟ ਕਰਨ 'ਚ। ਬਹੁਤ ਟਾਈਮ ਲੱਗਿਆ, ਬਸ ਮਿੰਟੋ ਮਿੰਟ ਫਿੱਟ ਕਰਦਾ, ਬਸ ਹੱਥ ਫਿਰੋ ਬਿਲਕੁਲ ਹਲਕਾ ਫੁਲਕਾ। ਅਤੇ ਬੂਟਾਂ ਦਾ ਸਟੈਂਡ ਆਪਾਂ ਕਿਹਨੂੰ ਪੱਕਾ ਕਰ ਲਈ ਹੁਣ, ਇੱਦਾਂ ਇਹ ਸਾਰਾ ਪੱਕਾ ਫਿੱਟ ਹੋ ਜੂਗਾ। ਦੋ ਪਾਸੇ ਆ ਹੋ ਗਿਆ, ਅਤੇ ਆਹ ਵਾਲੀ ਜਿਹੜੀ ਆ ਲੈ ਦੇਖੋ ਇਹ ਜੁੜੇ ਜੁੜੇ ਬੂਟਾਂ ਦੇ ਆ ਜਾਣੇ, ਹੈ ਨਾ। ਹੁਣ ਇਹ ਪ੍ਰੋਬਲਮ ਇਹ ਪਤਾ ਕਿੱਥੇ ਆ, ਹੁਣ ਇਹ ਲਾਉਣਾ ਕਿੱਥੇ ਆ, ਇਹ ਦੇਖਣਾ ਪੈਣਾ ਆਪਾਂ ਨੂੰ। ਮਨੀ ਪਲਾਂਟ ਰੱਖਾਂਗੇ ਆਪਾਂ ਇੱਥੇ ਇਹਦੇ ਉੱਪਰ ਇੱਦਾਂ, ਅਤੇ ਨਾਲੇ ਰੱਖਾਂਗੇ ਆਪਣੇ ਜੁੱਤੀਆਂ। ਅਤੇ ਹੁਣ ਟਾਈਮ ਸ਼ਾਮ ਦੇ 6:15 ਹੋ ਗਏ, ਅਤੇ ਦੇਖੋ ਇੱਧਰ ਆਪਾਂ ਟੇਬਲ ਵੀ ਲਾਤਾ, ਬਰਥਡੇ ਪਾਰਟੀ ਪੂਰੀ ਕਰਤੀ, ਤਿਆਰੀ ਐਨ ਲਾਈ ਬੈਂਸਬਰੋ। ਅਤੇ ਮਿੱਤਰੋ ਇੱਦਾਂ ਪਹਿਲਾਂ ਮਿਲੋ ਬੈਂਸਬਰੋ ਨੂੰ, ਸਭ ਤੋਂ ਪਹਿਲਾਂ ਔਡਰ ਅੱਜ ਬੈਂਸਬਰੋ ਦੇ ਹਿੱਸੇ ਵਿੱਚ ਆਇਆ, ਚੰਡੀ ਦੀ ਕੁਸ਼ਤੀ ਪੱਟਣ ਲੱਗਿਆ ਸਾਡਾ ਬੈਂਸਬਰੋ। ਸਹੀ ਗੱਲ, ਉੱਪਰ ਲਿਖਿਆ ਦੇਖੋ ਇੱਧਰ ਨਾ, ਇੱਥੋਂ ਲਿਖਿਆ ਭੇਜਦੀ ਉਹ ਤਿੰਨ ਸੌ ਵਿਲੀ ਨਸ਼ਾ ਤੂਤੋ ਸੁਲਤਾਵ ਲੋ ਵੀ ਤੀਜੇ ਨੰਬਰ ਵਿਲੇ ਜਾਣਾ, ਤੇ ਸਾਰਾ ਕੁਝ ਟੇਬਲ ਦੇ ਉੱਪਰ ਰੱਖ ਕੇ ਜਾਣਾ ਜਰਦੀ ਨੂੰ ਦੇ ਵਿੱਚ, ਜਿੰਨਾ ਮਰਜ਼ੀ ਲੋਕ ਲੋਕ ਕੇ ਦੇਖ ਲਓ ਹੋਣੀ ਨਹੀਂ ਵੀ ਬਾਅਦ ਹੋਰ ਹੀ ਨਿਕਲੀ ਵਾ। ਚਲੋ ਸਿਮੇ ਪੁਰ ਤਿੰਪੋ ਦੀ ਚੀਨੀ ਲੱਗਿਆ ਮਾੜੀ ਜੀ ਬਾਈ, ਆਰਡਰ ਪਹਿਲੀ ਵਾਰ ਲੈ ਕੇ ਚੱਲਿਆ ਜੋ, ਪਹਿਲੀ ਵਾਰ ਆਰਡਰ ਕਰਨਾ ਮਾੜੀ ਚੀਨੀ, ਮਾੜਾ ਮੂੰਹ ਉੱਠਿਆ ਮਾੜਾ ਜਿਹਾ, ਮਾੜਾ ਦਹੀਂ ਪਾ ਕੇ ਮਾੜਾ ਜਿਹਾ ਚਾਹੀਦਾ ਬੰਦੇ ਨੇ, ਪਹਿਲੀ ਵਾਰ ਜਾਣਾ ਆਰਡਰ ਕਰਨ ਵਾਲਾ ਹੱਦ ਕਰਤੀ। ਫਿਰ ਕੋਈ ਚੱਕਰ ਨਹੀਂ ਥਾ ਕੇ ਜੇ ਪਹਿਲਾਂ ਸਕਸੈਸ ਤਾਂ ਹੋ ਗਈ ਜੇ ਪਹੁੰਚ ਵੀ ਜਾਈਏ ਉਹਦੇ ਨਾਲ। ਬੈਸਟ ਆਫ ਲੱਕ ਹੈ, ਆ ਜਾ ਵੀ ਸ਼ੇਰ ਆ ਜਾ ਹੈ, ਚਲੇ ਗਏ ਸਾਰੇ ਚਲੇ ਗਏ, ਹੋਰ ਆਪਾਂ ਹੀ ਚਲੀਏ ਕਰੀਏ। ਲਓ ਜੀ ਮਿੱਤਰੋ, ਫਾਈਨਲੀ ਬਰਥਡੇ ਫਿਨਿਸ਼ ਕਰਤਾ, ਪਾਰਟੀ ਹੋ ਗਈ ਖਤਮ, ਅਤੇ ਆਪਾਂ ਚੱਕੀ ਪਲੇਟਾਂ, ਇਹ ਸਾਡਾ ਕੰਮ ਹੈ ਕਰਨ ਵਾਲਾ ਗਲਾਸ। ਹਾਂ ਪੂਰੀ ਇੰਜੋਏ ਕੀਤਾ, ਹੈ ਨਾ ਮੈਂ ਵਧੀਆ ਇੰਜੋਏ ਕੀਤਾ ਮੁੰਡੇ, ਹੈ ਨਾ। ਲਵੀ ਮੁੰਡਾ ਸਿੱਖ ਗਿਆ ਆਰਡਰ ਕਰਨ ਨੂੰ, ਨਹੀਂ ਤਾਂ ਕਿਵੇਂ ਲੱਗਿਆ ਆਰਡਰ ਦਾ ਰਾਜੇ? ਵਧੀਆ ਵਧੀਆ, ਹੈ ਠੀਕ ਠਾਕ ਕਹਿਣ ਲੱਗਾ। ਹੂੰ ਲਈ ਪਹਿਲੀ ਵਾਰ ਕੰਮ ਕੀਤਾ ਮੁੰਡੇ ਨੇ, ਤੇ ਆਰਡਰ ਸੀ ਥੋੜਾ ਜਿਹਾ ਨਰਵਸ, ਮਤਲਬ ਬਗਦਰ ਕੀ ਹੋਣਾ। ਹਾਂ ਬਹੁਤੋਂ ਬਾਅਦ ਨਹੀਂ, ਇੱਕ ਦੋ ਵਾਰੀ ਹੁੰਦਾ ਆ, ਇੱਕ ਦੋ ਵਾਰ ਨਾ ਕੰਮ ਕਰ ਲਿਆ ਉਸ ਵਾਰ ਜੱਕ ਜੀ ਖੁੱਲ ਜਾ, ਫਿਰ ਤਾਂ ਨਹੀਂ ਜਾਂਦੀ, ਫਿਰ ਆਰਡਰ ਤੇ ਆਰਡਰ ਦਿੱਤਾ ਮੁੰਡੇ ਦੇ ਹੋਈ ਤੱਕ ਪਾ ਦੀ, ਤੇ ਕਹਿਣਾ ਦੋ ਦੋ ਤਿੰਨ ਤਿੰਨ ਇਕੱਠੇ ਦੇ ਦੋ। ਹਾਂ ਨਾ ਫਿਰ ਤਾਂ ਭੇਜਦੇ ਨਹੀਂ, ਸਹੀ ਗੱਲ ਹੈ। ਤੇ ਵੀ ਤਾਂ ਖਾਣਾ ਕੀ ਹੁਣ, ਪੀਸਾ ਕਬਾਬ ਨਾ ਨਾ ਕੀ ਖਾਣਾ ਹੁਣ, ਨਹੀਂ ਅਜੇ ਤਾਂ ਗੋਲ ਪੀਸੇ ਬਣਦਾ, ਇੱਕੋ ਪੂਰਾ ਹੀ ਮਿਲਣਾ ਪੀਸਾ ਬਣਾ ਲੈ। ਬਾਕੀ ਠੀਕ ਹੈ, ਓਕੇ ਕਹਿਣ ਗੱਲਬਾਤ, ਓਕੇ ਓਕੇ ਵੀਰ, ਥੈਂਕ ਯੂ। ਓਕੇ ਬੈਸ ਵੀਰੋ, ਤੂੰ ਮਿਲ ਕੇ ਨੀ ਗਿਆ, ਇੱਦਾਂ ਲੰਘੇ ਚੁੱਪ ਚੁੱਪੀ ਤੇ ਹੈ, ਫਿਰ ਪਰਸੋਂ ਮਿਲਦੇ ਆਪਾਂ, ਠੀਕ ਹੈ, ਓਕੇ ਸਭ ਜੀ, ਓਕੇ। ਅਤੇ ਮਿੱਤਰੋ ਬਾਕੀ ਹੁਣ ਬੱਜ ਗਏ ਰਾਤ ਦੇ 11, ਅਤੇ ਸਾਰੇ ਚਲ ਗਏ ਆਪਣੇ ਘਰ ਨੂੰ, ਅਤੇ ਬਾਕੀ ਆਪਾਂ ਹੀ ਆਪਣੀ ਸ਼ੋਪ ਬੰਦ ਕਰਦੇ ਹਾਂ। ਅਤੇ ਬਾਕੀ ਕੱਲ੍ਹ ਨੂੰ ਹੈਗੀ ਸਾਡੀ ਸ਼ੋਪ ਬੰਦ, ਕਿਉਂ ਕੱਲ੍ਹ ਨੂੰ ਹੈਗੇ ਫੇਸਤਾ ਇਟਲੀ ਦੇ ਵਿੱਚ ਪਾਸਕੁਆ,
ਪਰਸੋਂ ਨੂੰ ਪਰਸੋਂ ਵੇਚਤਾ ਅਤੇ ਕੱਲ੍ਹ ਸ਼ੋਅ ਬੰਦ ਕਰਾਂਗੇ ਫਿਰ ਇਸੇ ਕਰਕੇ ਪਰਸੋਂ ਦੁਕਾਨ ਆਪਾਂ ਖੋਲ੍ਹ ਲਾਂਗੇ ਅਤੇ ਕੱਲ੍ਹ ਨੂੰ ਬਸ ਅਸੀਂ ਅੱਜ ਸਾਰੀ ਸਫਾਈ ਪੂਰੀ ਕਰਕੇ ਪੂਰੀ ਐਨ ਦੁਕਾਨ ਟਿਕਸ ਬਿਜਨਸ ਕਰਕੇ ਬੰਦ ਕਰਕੇ ਜਾਵਾਂਗੇ ਕਿਉਂਕਿ ਕੱਲ੍ਹ ਨੂੰ ਫਿਰ ਘਰ ਰਹੀਏ ਸਾਨੂੰ ਫਿਰ ਆਉਣ ਦੀ ਲੋੜ ਨਹੀਂ ਪਊ ਕੱਲ੍ਹ ਨੂੰ ਨਾ ਜੇ ਆਪਾਂ ਇੱਦਾਂ ਨਿਕਲ ਗਏ ਸਾਨੂੰ ਕੱਲ੍ਹ ਨੂੰ ਮੁੜ ਕੇ ਆ ਕੇ ਦੁਬਾਰਾ ਫਿਰ ਸਫਾਈ ਵਗੈਰਾ ਕਰਨੀ ਪੈਣੀ ਆ ਅਤੇ ਆਪਾਂ ਹੁਣੇ ਸਾਰਾ ਕੰਮ ਆਪਾਂ ਨਿਬੇੜ ਜਾਣਾ ਅਤੇ ਬਾਕੀ ਤੁਹਾਨੂੰ ਜੇ ਆਪਣਾ ਅੱਜ ਦਾ ਆਪਣਾ ਪਸੰਦ ਆਇਆ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਬੈਲ ਆਈਕਨ 'ਤੇ ਕਰਿਓ ਕਲਿੱਕ ਸਵੇਰੇ ਕੱਲ੍ਹ ਨੂੰ ਮਿਲਾਂਗੇ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।